वाहेगुरु जी का खालसा, वाहेगुरु जी की फतेह। परम सत्कारयोग गुरु रूप गुरु संगत जी, देश विदेश विच वसदियां समूह गुरसंगतां नूं श्री मान स्वामी संत दरबारा सिंह जी महाराज लोपों वाले दरबार संप्रदाय संत आश्रम लोपो साहब वालों, जो हर साल स्वामी मित सिंह जी महाराज लोपों वालियां दी पावन पवित्र याद विच उन्हां दी बरसी समागम मनाए जांदे ने, इसे तरह ही स्वामी संत जोरा सिंह जी महाराज लोपों वाले उन्हां दे पावन पवित्र याद विच वरसी समागम मनाए जांदे है, जो देश विदेश दियां समूह गुरसंगतां श्रद्धा सत्कार प्रेम प्यार नाल मनाउंदियां ने। और इस साल भी 7 दसंबर और 9 दसंबर नूं स्वामी जी महाराज की पावन पवित्र याद विच वरसी समागम हो रहे है। गुरु संगतां नूं निम्रता सहित बेनती करां, गुरु प्यारिओ दरबार संप्रदाय लोपो साहब का हमेशा ही यह मिशन है, जो गुरु नानक नाम सच्चे पातशाह निरंकार परमेश्वर इस दुनिया के उत्ते जपण वाले लोग ने, वह हमेशा लोक भलाई के कार्यां नूं समर्पित रहिंदे है। जिस तरह स्वामी संत दरबारा सिंह जी महाराज ने अनेकां सड़कां, स्कूल, कॉलेज, हॉस्पिटलां दीआं बिल्डिंगां, गुरु घरां दीआं बिल्डिंगां, गुरु द्वारे और गऊशाला, गुरु के लंगर इत्यादि ये महान सेवावां करीआं ने, ते अज भी उसे तरह निर्विघन वो सेवावां चल रहीआं ने। पर सब तो जीवन दे विच कीमती शक्ति साढ़े नेत्र ने, अखां ने, जिदे नाल असीं सारे संसार नूं देख सकते हैं। गुरु महाराज ने गुरु बाणी दे विच भी बख्शिश करी है, नेत्र प्रकाश किया गुरदेव, भरम गए पूर्ण भई सेव। गुरु प्यारिओ, जदों नेत्रां दे विच प्रकाश है तां वाहिगुरु की सब तो वड्डी दात वा, इहदे नाल ही साडे जीवन दे भरम भुलेखे दूर हुंदे आ मनुख दे। जो मनुख संसार विच करन आउंदा वा, उह अपने असलीयत कारज नूं सफल करके जांदा है, क्योंकि मनुख की असलीयत आउण दा कारण परमात्मा की प्राप्ति है। गुरु बाणी का कथन है, हे जीव भई प्राप्त मनुख देहरिया, गोविंद मिलन की एह तेरी वरिया, अवर काज तरह किते नाकाम, मिल साध संगत भज केवल। भाव मनुख नूं कर्म करना पैंदा है, कोई किसी प्रकार की भी किरत कमाई करे, पर कुछ कर्म इहो जिहे ने जिहड़े विशेष संसार के भले लई कीते जांदे ने। जिस तरह डॉक्टरी का पेशा इन्हां दे विचों एक महान पेशा वा, अज मैं विशेष तौर पर इहदे लई संगतां नूं बेनती करनी है। साढ़े परम मित्र सज्जन पुरश ने सत्कार जाओ डॉक्टर रमेश कुमार जी, अखां दे स्पैशलिस्ट माहर ने, जोधा वाले डॉक्टर भी आपां इन्हां नूं कह दिंदे हां, बहुत सेवावां इन्हां ने अपनियां दित्तियां ने। हुण उन्होंने पूर्ण जोत आई चैक सोसायटी लुधियाणा एक स्थापित करी है, जिहदे वल्लों पिंड पिंड जाके आम लोकां दी जिहड़े दवाई तो जां इलाज तो बेचारे नगुणे रह जांदे ने, उन्हां दी सहायता करी जावे। सो इस सोसायटी का बड़ा वड्डा यह उपराला वा, मैं इन्हां दा धन्नवाद भी करदा हां, ते और इन्हां दे नाल असीं सहयोग भी करदे रहिंदे हां, ते मैनूं अज खुशी दे नाल इह तुहानूं संदेश दे रहा हां कि इन्हां वल्लों संत मित सिंह जी लोपों वाले, जोरा सिंह जी महाराज लोपों वाले, उन्हां दी बरसी दे समागमां दे विच कार देना है, जो कि 8 दसंबर
ਉਸ ਦਿਨ ਇੱਥੇ ਲੋਪੋ ਸਾਹਿਬ ਸੰਤ ਆਸ਼ਰਮ ਵਿੱਚ ਬੜਾ ਭਾਰੀ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ, ਜਿਹਦੇ ਵਿੱਚ ਡਾਕਟਰ ਸਾਹਿਬ ਦੀ ਟੀਮ ਆਊਗੀ, ਉਹਦੀ ਚੈੱਕਅਪ ਕਰੀ ਜਾਊਗੀ, ਫਿਰ ਗਾਂ ਦਵਾਈ ਬੂਟੀ ਦਾ ਵੀ ਪ੍ਰਬੰਧ ਹੋਊਗਾ, ਜੋ ਆਪਰੇਸ਼ਨ ਕਰੇ ਜਾਣਗੇ ਉਹਨਾਂ ਦਾ ਵੀ ਪ੍ਰਬੰਧ ਹੋਊਗਾ। ਸੋ ਇਸ ਲਈ ਮੇਰੀ ਬੇਨਤੀ ਹੈ ਸਾਰੀ ਗੁਰਸੰਗਤ ਨੂੰ, ਆਪ ਜਿੱਥੇ ਸੰਤ ਜੀ ਮਹਾਰਾਜ ਨੂੰ ਇਹ ਸ਼ਰਧਾ ਦੇ ਪੁਸ਼ਪ ਭੇਟ ਕਰਨ ਲਈ ਸੰਤ ਆਸ਼ਰਮ ਲੋਪੋ ਸਾਹਿਬ ਵਿੱਚ ਸ਼ਾਮਿਲ ਹੋਣਾ ਹੈ, ਉਹਦੇ ਵਿੱਚ ਜਿਹੜੇ ਅੱਖਾਂ ਦਾ ਕਿਸੇ ਵੀਰ ਨੂੰ ਵੀ ਕੋਈ ਰੋਗ ਹੈ ਜਾਂ ਕੋਈ ਨਿਗਾਹ ਘੱਟ ਵਾ ਜਾਂ ਕੋਈ ਆਪਰੇਸ਼ਨ ਦੀ ਜ਼ਰੂਰਤ ਹੈ, ਉਹ ਕਿਰਪਾ ਕਰਨ 8 ਦਸੰਬਰ ਨੂੰ ਸੰਤ ਆਸ਼ਰਮ ਲੋਪੋ ਸਾਹਿਬ ਵਿਖੇ ਦਰਸ਼ਨ ਦੇਣ, ਤਾਂ ਕਿ ਆਪਾਂ ਉਹਨਾਂ ਦੀਆਂ ਅੱਖਾਂ ਚੈੱਕ ਕਰ ਸਕੀਏ। ਔਰ ਇਹ ਟੀਮ ਆਊਗੀ ਅਤੇ ਡਾਕਟਰ ਸਾਹਿਬ ਆਉਣਗੇ ਤਾਂ ਜੋ ਸਹੀ ਤਰੀਕੇ ਨਾਲ ਉਹਨਾਂ ਦਾ ਇਲਾਜ ਕਰਿਆ ਜਾ ਸਕੇ। ਔਰ ਨਾਲ ਮੈਨੂੰ ਇੱਕ ਬੜੀ ਵੱਡੀ ਖੁਸ਼ੀ ਹੈ, ਮੈਂ ਬੜੇ ਦੀਵਾਨਾਂ ਦੇ ਵਿੱਚ ਵੀ ਬੋਲਦਾ ਅਤੇ ਇਸ ਗੱਲ ਦੀ ਮੈਂ ਡਾਕਟਰ ਸਾਹਿਬ ਨੂੰ ਮੁਬਾਰਕ ਵੀ ਦਿੰਦਾ। ਕਈ ਲੋਕ ਨੇ ਜਿਹੜੇ ਵਿਚਾਰੇ ਆਪਣੀ ਨਿਗਾਹ ਗੁਆ ਬੈਠਦੇ। ਦੇਖੋ, ਵਾਹਿਗੁਰੂ ਨੇ ਸਾਨੂੰ ਜੀਵਨ ਦਿੱਤਾ ਵਾ, ਇਹਦੇ ਵਿੱਚ ਬੜੀਆਂ ਅਨਮੁੱਲ ਚੀਜ਼ਾਂ ਨੇ, ਉਹਨਾਂ ਦੇ ਵਿੱਚੋਂ ਨੇਤਰ ਵੀ ਨੇ। ਜਦੋਂ ਮਨੁੱਖ ਸਰੀਰ ਤਿਆਗ ਕੇ ਚਲਿਆ ਜਾਂਦਾ ਤੇ ਸਾਰਾ ਕੁਛ ਬੇਕਾਰ ਹੋ ਜਾਂਦਾ, ਪਰ ਜੇ ਆਪਣੀਆਂ ਅੱਖਾਂ ਅਸੀਂ ਦਾਨ ਕਰ ਦਈਏ, ਉਹਨਾਂ ਦੇ ਨਾਲ ਕਿਸੇ ਸੱਜਣ ਪੁਰਸ਼ ਨੂੰ ਨਜ਼ਰ ਮਿਲ ਸਕਦੀ ਹੈ। ਇਹ ਇਹਨਾਂ ਦਾ ਬੜਾ ਵੱਡਾ ਉਪਰਾਲਾ ਹੈ, ਇਹਨਾਂ ਨੇ ਇਹ ਅੱਖਾਂ ਜਿਹੜੇ ਸੱਜਣ ਪੁਰਸ਼ ਦਾਨ ਕਰਦੇ ਨੇ ਉਹਨਾਂ ਤੋਂ ਲੈ ਕੇ ਤੇ ਜ਼ਰੂਰਤਮੰਦ ਸੱਜਣ ਪੁਰਸ਼ਾਂ ਨੂੰ ਉਹ ਦਿੱਤੀਆਂ ਜਾਂਦੀਆਂ, ਤਾਂ ਕਿ ਇਹ ਕੁਦਰਤ ਕਾਦਰ ਦੀ ਜਿਹੜੀ ਰਚਨਾ ਵਾ ਉਹਦਾ ਦਰਸ਼ਨ ਮੇਲਾ ਕਰ ਸਕੇ, ਆਪਣੇ ਮਾਤਾ ਪਿਤਾ ਨੂੰ ਦੇਖ ਸਕੇ, ਆਪਣੇ ਭੈਣ ਭਰਾਵਾਂ ਨੂੰ ਦੇਖ ਸਕੇ, ਆਪਣੇ ਧੀਆਂ ਪੁੱਤਾਂ ਨੂੰ ਦੇਖ ਸਕੇ, ਆਪਣੇ ਪਰਿਵਾਰ ਦੇ। ਵੇਖੋ, ਦੁਨੀਆਂ ਦੇ ਵਿੱਚ ਜੋ ਕੁਛ ਅਸੀਂ ਕਹਿੰਦੇ ਹਾਂ, ਸੁਣਾਉਂਦੇ ਹਾਂ, ਪੜ੍ਹਦੇ ਹਾਂ, ਪਰ ਦੇਖਣ ਦੇ ਨਾਲ ਬਹੁਤ ਜ਼ਿਆਦਾ ਪ੍ਰਾਪਤੀਆਂ ਹੁੰਦੀਆਂ। ਜੋ ਕੁਛ ਬੰਦੇ ਨੂੰ ਦੇਖ ਕੇ ਮਨ ਖੁਸ਼ ਹੁੰਦਾ, ਉਹ ਇੱਕ ਵਿਲੱਖਣ ਕੁਦਰਤ ਦੀ ਸ਼ਕਤੀ ਹੈ। ਕਈ ਗੱਲਾਂ ਅਸੀਂ ਬੰਦੇ ਨੂੰ ਦੱਸ ਨਹੀਂ ਸਕਦੇ ਅਤੇ ਆਪਾਂ ਜਦੋਂ ਦੇਖਦੇ ਹਾਂ ਤਾਂ ਸਾਡੇ ਨੇਤਰਾਂ ਦੇ ਮੂਹਰੇ ਆ ਜਾਂਦਾ। ਇਸ ਲਈ ਇਹ ਬੜਾ ਵੱਡਾ ਦਾਨ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ, ਕਰਦਾ ਵੀ ਰਹਿਣਾ ਹਮੇਸ਼ਾ, ਹੋਰ ਵੀ ਜ਼ਿਆਦਾ ਅਸੀਂ ਯਤਨ ਕਰਾਂਗੇ ਵੀ ਪਿੰਡ ਪਿੰਡ ਘਰ ਘਰ ਅਤੇ ਹਰ ਇੱਕ ਮਨੁੱਖ ਨੂੰ ਸੁਨੇਹਾ ਦੇਈਏ। ਪਿਆਰਿਓ, ਜੀਵਨ ਵਾਹਿਗੁਰੂ ਦੀ ਦਾਤ ਹੈ, ਪਰ ਕਈ ਵਾਰੀ ਮਨੁੱਖ ਅਣਗਹਿਲੀ ਕਰਕੇ ਜਾਂ ਕਿਸੇ ਕਾਰਨ ਕਰਕੇ ਬੰਦੇ ਦੀ ਨਜ਼ਰ ਚਲੀ ਜਾਂਦੀ ਹੈ, ਤਾਂ ਨਜ਼ਰ ਤੋਂ ਬਿਨਾਂ ਜੀਵਨ ਅਧੂਰਾ ਕਹਿੰਦੇ ਹੁੰਦੇ ਆ ਵਿਦਵਾਨ ਲੋਕ ਵੀ, ਜੇ ਅੱਖ ਗਈ ਤਾਂ ਜਹਾਨ ਗਿਆ। ਜੇ ਤੁਹਾਡੀ ਨਜ਼ਰ ਚਲੀ ਜਾਵੇ ਤਾਂ ਜਹਾਨ ਦੇ ਨਾਲੋਂ ਤੁਹਾਡਾ ਰਿਸ਼ਤਾ ਹੀ ਚਲਿਆ ਜਾਂਦਾ। ਇਸ ਲਈ ਮੇਰੀ ਬੇਨਤੀ ਹੈ ਵੀ ਆਪਾਂ ਇਸ ਸੇਵਾ ਦੇ ਵਿੱਚ ਵੀ ਆਪਣਾ ਸਹਿਯੋਗ ਦੇਈਏ, ਤਾਂ ਕਿ ਆਪਣੇ ਨੇਤਰਾਂ ਨੂੰ ਦਾਨ ਕਰੀਏ। ਜਦੋਂ ਵੀ ਬੰਦੇ ਨੇ, ਵੇਖੋ, ਇਸ ਦੁਨੀਆਂ 'ਤੇ ਆਏ ਆ, ਜੋ ਕੁਦਰਤ ਦੀ ਖੇਡ ਆ ਇਹ, ਜੋ ਕੋਈ ਆਇਆ ਵਾ ਉਹਨੇ ਇਸ ਦੁਨੀਆਂ ਤੋਂ ਜਾਣਾ ਹੀ ਹੈਗਾ, ਕਿਉਂਕਿ ਬਾਣੀ ਵੀ ਕਹਿੰਦੀ ਹੈ ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਜਦੋਂ ਵਾਹਿਗੁਰੂ ਦੇ ਹੁਕਮ ਵਿੱਚ ਆਏ ਹਾਂ ਤਾਂ ਉਹਦੇ ਹੁਕਮ ਵਿੱਚ ਜਾਣਾ ਵੀ ਹੈ, ਪਰ ਸੰਸਾਰ ਲਈ ਕੁਛ ਕਰਕੇ ਜਾਣਾ, ਕੁਝ ਗੱਲਾਂ ਇਹੋ ਜਿਹੀਆਂ ਮਨੁੱਖ ਕਰ ਜਾਂਦਾ ਅਤੇ ਉਹ ਸੰਸਾਰ ਦੇ ਵਿੱਚ ਵਿਚਰਦਾ ਹੀ ਰਹਿੰਦਾ। ਜਿਸ ਤਰ੍ਹਾਂ ਆਪਾਂ ਅੱਖ ਕਿਸੇ ਨੂੰ ਦਾਨ ਕਰ ਜਾਈਏ ਤਾਂ ਸਾਡੀ ਅੱਖ ਦੇ ਨਾਲ ਜੇ ਦੂਜਾ ਮਨੁੱਖ ਦੇਂਦਾ ਤਾਂ ਇਹ ਵੱਡੀ ਇੱਕ ਸੇਵਾ ਵਾ। ਇਸ ਲਈ ਮੈਂ ਡਾਕਟਰ ਸਾਹਿਬ ਹੋਣਿਆਂ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹੈ, ਜਿਨ੍ਹਾਂ ਨੇ ਬੜਾ ਵੱਡਾ ਇਹ ਉਪਰਾਲਾ ਕਰਿਆ ਵਾ। ਅਤੇ ਨਾਲ ਵੱਡੀ ਗੱਲ ਹੈ, ਪ੍ਰਚਾਰ ਤੋਂ ਬਗੈਰ ਪ੍ਰਸਾਰ ਨਹੀਂ ਹੁੰਦਾ, ਇਸ ਲਈ ਇਹਨਾਂ ਨੇ ਚੈਨਲ ਵੀ ਚਲਾਇਆ ਹੋਇਆ ਜਿਹੜਾ ਪੁਨਰ ਜੋਤ ਇਹਦਾ ਨਾਮ ਹੈ। ਇਹ ਸਾਨੂੰ ਸੰਦੇਸ਼ ਦਿੰਦੇ ਨੇ ਅਤੇ ਇਹਦੇ ਰਾਹੀਂ ਸਾਡੇ ਕੋਲ ਸੁਨੇਹਾ ਵੀ ਪਹੁੰਚਦਾ ਹੈ। ਲੋਕਾਂ ਨੂੰ ਇਹ ਵੀ ਹੁੰਦਾ ਫਲਾਣੇ ਥਾਂ ਕੈਂਪ ਲੱਗ ਰਿਹਾ, ਫਲਾਣੇ ਸੱਜਣ ਪੁਰਸ਼ ਨੂੰ ਜੇ ਕੋਈ ਚਾਹੀਦੀ ਹੈ, ਜ਼ਰੂਰਤ ਹੈ ਕੋਈ ਅੱਖ ਦੀ ਤਾਂ ਉਹ ਇੱਥੋਂ ਪਵਾ ਸਕਦਾ, ਅਤੇ ਜੇ ਕਿਸੇ ਨੇ ਦਾਨ ਕਰਨੀ ਹੈ ਤਾਂ ਉਹ ਵੀ ਦੇ ਸਕਦਾ ਵਾ। ਇਸ ਲਈ ਆਓ ਆਪਾਂ ਇਸ ਵਡਮੁੱਲੀ ਸੇਵਾ ਦੇ ਵਿੱਚ ਆਪਣਾ ਬਣਦਾ ਯੋਗਦਾਨ ਦੇ ਕੇ ਇਹਨਾਂ ਸੱਜਣ ਪੁਰਸ਼ਾਂ ਦਾ ਸਹਿਯੋਗ ਕਰੀਏ ਔਰ ਆਪਣੇ ਜੀਵਨ ਨੂੰ ਸਫਲਾ ਕਰੀਏ, ਅਤੇ ਦਾਤੇ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਆਪ ਗਾਂਹ ਦਾਤ ਦੇ ਕੇ ਉਹ ਦਾਨੀ ਵੀ ਅਖਵਾਈਏ। ਦਾਤਾ ਉਹੀ ਬਣ ਸਕਦਾ ਜਿਹੜਾ ਦਾਨ ਕਰਦਾ ਵਾ। ਇਸ ਲਈ ਮੇਰੇ ਖਿਆਲ ਦੇ ਵਿੱਚ ਨੇਤਰ ਦਾਨ ਬਹੁਤ ਵੱਡਾ ਦਾਨ ਹੈ, ਵਿਦਿਆ ਦਾਨ ਬਹੁਤ ਵੱਡਾ ਦਾਨ ਹੈ,
ਹੁਣ ਜੇ ਆਪਾਂ ਕਿਸੇ ਨੂੰ ਵਿੱਦਿਆ ਦਾ ਦਾਨ ਦਿੰਦੇ ਹਾਂ ਤਾਂ ਵੇਖ ਲਓ ਵੀ ਕਹਿੰਦੇ ਵਿੱਦਿਆ ਵਿਚਾਰੀ ਤੇ ਪਰਉਪਕਾਰੀ, ਪਰ ਨਾਲ ਜੇ ਇਹਦੇ ਕੋਲ ਆਪ ਆਪਣੇ ਨੇਤਰ ਦੇ ਨਾਲ ਕੋਈ ਬੱਚਾ, ਸਾਡੀ ਕੋਈ ਭੈਣ, ਸਾਡਾ ਕੋਈ ਬਜ਼ੁਰਗ ਇਹਦੀ ਪ੍ਰਾਪਤੀ ਕਰਦਾ ਤਾਂ ਉਹ ਜੀਵਨ ਦੇ ਵਿੱਚ ਪਤਾ ਨਹੀਂ ਕਿੰਨੀ ਸੇਵਾ ਕਰ ਸਕਦਾ ਅਤੇ ਉਸ ਸੇਵਾ ਦੇ ਵਿੱਚ ਸਾਡਾ ਵੀ ਵਡਮੁੱਲਾ ਯੋਗਦਾਨ ਹੋਵੇਗਾ। ਸੋ ਮੈਂ ਇੱਕ ਵਾਰ ਫਿਰ ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋ ਸਾਹਿਬ ਵੱਲੋਂ ਅਪੀਲ ਕਰਾਂਗਾ ਕਿ ਗੁਰਸੰਗਤਾਂ ਇਹਦੇ ਵਿੱਚ ਸਹਿਯੋਗ ਦਿਓ, ਆਪਣੇ ਨੇਤਰ ਵੀ ਦਾਨ ਕਰਨੇ ਚਾਹੀਦੇ ਆ। ਜੀਵਨ ਤੋਂ ਬਾਅਦ ਹਰ ਚੀਜ਼ ਕੋਈ ਕੰਮ ਨਹੀਂ ਆਉਂਦੀ, ਪਰ ਜੇ ਕਿਸੇ ਸੱਜਣ ਦੇ ਭੈਣ ਭਾਈ ਦੇ ਕੰਮ ਆਵੇ ਤਾਂ ਉਹ ਸਾਨੂੰ ਖੁਸ਼ੀ ਹੋਊਗੀ ਇਸ ਲਈ। ਅਤੇ ਨਾਲ ਜਿਹੜੇ ਕੋਈ ਵੀ ਭੈਣ ਭਰਾ, ਵੀਰ, ਮਾਤਾ, ਬਜ਼ੁਰਗ ਜਿਨ੍ਹਾਂ ਨੇ ਅੱਖਾਂ ਦਾ ਕੋਈ ਇਲਾਜ ਕਰਾਉਣਾ, 8 ਦਸੰਬਰ ਸੰਤ ਆਸ਼ਰਮ ਲੋਪੋ ਸਾਹਿਬ ਵਿਖੇ ਇਹ ਕੈਂਪ ਲੱਗ ਰਿਹਾ ਵਾ, ਸਾਰੀ ਸੰਗਤ ਇਹਦੇ ਵਿੱਚ ਸ਼ਾਮਿਲ ਹੋਇਓ। ਮੈਂ ਫਿਰ ਸਾਰੇ ਸੰਗਤ ਵੱਲੋਂ ਰਮੇਸ਼ ਜੀ ਦਾ, ਡਾਕਟਰ ਸਾਹਿਬ ਦਾ ਔਰ ਉਹਨਾਂ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਉਹਨਾਂ ਨੂੰ ਲੋਪੋ ਸਾਹਿਬ ਜੀਓ ਆਇਆਂ ਕਹਿੰਦਾ, ਅਤੇ ਨਾਲ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਾਡੀ ਸੰਤ ਆਸ਼ਰਮ ਦੀ ਸੰਗਤ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਵੇਗਾ। ਜਿੱਥੇ ਵੀ ਕਿਤੇ ਕੈਂਪ ਲਾਉਂਦੇ ਨੇ ਅੱਗੇ ਵੀ ਇਹਨਾਂ ਦਾ ਸਹਿਯੋਗ ਦੇਈਦਾ, ਫਿਰ ਵੀ ਵਿਸ਼ਵਾਸ ਦਿਵਾਉਂਦੇ ਦਿੰਦੇ ਰਹਾਂਗੇ ਅਤੇ ਇਹਨਾਂ ਤੋਂ ਆਸ ਕਰਦੇ ਹਾਂ ਇਹ ਵੀ ਸਾਡਾ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ। ਧੰਨਵਾਦ ਸਹਿਤ ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋ ਦੇ ਸੇਵਾਦਾਰ ਸੰਤ ਜਗਜੀਤ ਸਿੰਘ ਲੋਪੋ ਸਮੂਹ ਗੁਰਸੰਗਤ ਵੱਲੋਂ ਆਈ ਹੋਈ ਟੀਮ ਦਾ ਅਤੇ ਡਾਕਟਰ ਸਾਹਿਬ ਦਾ ਅਤੇ ਉਹਨਾਂ ਦੇ ਸਾਥੀਆਂ ਦਾ ਧੰਨਵਾਦ। ਅਤੇ ਸਾਰੀ ਸੰਗਤ ਨੂੰ ਫਿਰ ਬੇਨਤੀ, ਆਓ 8 ਦਸੰਬਰ ਨੂੰ ਸੰਤ ਆਸ਼ਰਮ ਲੋਪੋ ਪਹੁੰਚ ਕੇ ਅੱਖਾਂ ਦੇ ਜੋ ਭਾਰੀ ਕੈਂਪ ਲੱਗ ਰਿਹਾ ਇਹਦਾ ਲਾਹਾ ਲਈਏ। ਪੁਨਰ ਜੋਤ ਆਈ ਬੈਂਕ ਸਥਾਪਿਤ ਕਰੀ ਗਈ ਹੈ, ਉਹਦਾ ਹਰ ਚੀਜ਼ ਦਾ ਨਾਰਾ ਹੀ ਦਿੱਤਾ ਜਾਂਦਾ ਹੈ, ਅੱਖਾਂ ਦਾਨ ਮਹਾਂਦਾਨ। ਸੋ ਆਪਾਂ ਇਸ ਮਹਾਨ ਜੱਗ ਦੇ ਵਿੱਚ ਆਪਣੇ ਵੱਲੋਂ ਜੋ ਵੀ ਸਹਿਯੋਗ ਸੇਵਾ ਕਰ ਸਕਦੇ ਹਾਂ, ਜਿਸ ਤਰ੍ਹਾਂ ਹਰ ਮਨੁੱਖ ਨੂੰ ਚਾਹੀਦਾ ਵੀ ਆਪਾਂ ਅੱਖਾਂ ਦਾ ਦਾਨ ਜ਼ਰੂਰ ਕਰੀਏ ਤਾਂ ਕਿ ਇਹ ਜਿਹੜੀ ਵੱਡੀ ਸੇਵਾ ਵਾ ਇਹ ਲੋਕ ਭਲਾਈ ਲਈ ਹੈ ਅਤੇ ਇਹਦੇ ਵਿੱਚ ਸ਼ਾਮਿਲ ਹੋਈਏ। ਧੰਨਵਾਦ ਸਹਿਤ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਦਵਾਈਆਂ ਠੀਕ ਨੀ ਹੋਏਗੀ, ਠੀਕ ਹੈ। ਇਹ ਜਿਹੜੇ ਲੋਕ ਮੌਤ ਤੋਂ ਬਾਅਦ ਅੱਖਾਂ ਦਾਨ ਕਰਦੇ ਆ ਨਾ, ਉਹ ਤੁਹਾਡੇ ਕੋਰਨੀਅਲ ਟ੍ਰਾਂਸਪਲਾਂਟ ਹੋਏਗਾ ਤੁਹਾਡਾ ਇਸ ਲਈ, ਠੀਕ ਹੈ ਜੀ। ਸੋ ਤੁਹਾਡੇ ਨਾ ਨਵੀਂ ਪੁਤਲੀ ਪਏਗੀ ਜੋ ਕੋਈ ਮੌਤ ਤੋਂ ਬਾਅਦ ਦਾਨ ਕਰਦੇ ਨੇ ਇਸ ਲਈ। ਤੇ ਮੈਂ ਤੁਹਾਨੂੰ ਜਾਣਨਾ ਚਾਹਾਂਗਾ ਤੁਹਾਡੇ ਜੋ ਆਪਾਂ ਇਹ ਓਪਰੇਸ਼ਨ ਵੀ ਕਰਾਂਗੇ ਬਿਲਕੁਲ ਫ੍ਰੀ ਕਰਾਂਗੇ ਆਪਾਂ, ਕੀ ਤੁਸੀਂ ਆਪਣੇ ਇਲਾਕੇ ਜਾ ਕੇ ਅੱਖਾਂ ਦਾਨ ਦੇ ਪ੍ਰਚਾਰ ਸ਼ਾਮਿਲ ਹੋਵੋਗੇ, ਤੁਸੀਂ ਲੋਕਾਂ ਨੂੰ ਦੱਸੋਗੇ ਵੀ ਕਰਨਾ ਚਾਹੀਦਾ ਹੈਗਾ। ਮੈਂ ਤੁਹਾਡੇ ਸਾਰਿਆਂ ਸਾਂਝਾ ਕਰਨਾ ਚਾਹਾਂਗਾ ਸਮਾਜ ਦੇ ਨਾਲ, ਜਿਵੇਂ ਬਾਬਾ ਜੀ ਕਾਂਗੜਾ ਤੋਂ ਆਏ ਹੈਗੇ ਨੇ ਜਿਨ੍ਹਾਂ ਨੂੰ 2 ਮਹੀਨੇ ਪਹਿਲਾਂ ਖਰਾਬ ਹੋ ਗਈ ਸੀ ਕੋਰਨੀਅਲ ਗ੍ਰਾਫਟਿੰਗ ਹੋਣੀ ਹੈਗੀ ਹੈ। ਸੋ ਆਓ ਆਪਾਂ ਇਹੋ ਜਿਹੇ ਇਨਸਾਨ ਜਿਹੜੇ ਹੈਗੇ ਜਿਨ੍ਹਾਂ ਨੂੰ ਅੱਖਾਂ ਦਾਨ ਦੀ ਲੋੜ ਹੈਗੀ ਹੈ, ਇਹਨਾਂ ਵਾਸਤੇ ਕੰਮ ਕਰੀਏ ਆਪਾਂ। ਸੋ ਸਾਡੇ ਜੇ ਪੰਜਾਬ ਦੇ ਵਿੱਚ ਵੀ ਆਪਾਂ ਸਮੁੱਚੇ ਪੰਜਾਬ ਦੇ ਵਿੱਚ ਪੁਤਲੀ ਦੇ ਕਾਰਨ ਅੰਨਾਪਾਨ ਦੇ ਵਿੱਚ ਆਪਾਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਇਸ ਮੁਹਿੰਮ ਦੇ ਵਿੱਚ ਆਪਾਂ ਪਿੰਡ ਪਿੰਡ ਜਾ ਕੇ ਦੂਰ ਦੁਰਾਡੇ ਜਾ ਕੇ ਸੰਸਥਾਵਾਂ ਨੂੰ ਮਿਲ ਕੇ ਆਪਾਂ ਅੱਖਾਂ ਦਾਨ ਦਾ ਪ੍ਰਚਾਰ ਕਰ ਰਹੇ ਹਾਂ ਅਤੇ ਨਾਲ ਉੱਥੇ ਜਿਹੜੇ ਪੇਸ਼ੈਂਟ ਬਾਬਾ ਜੀ ਵਰਗੇ ਪੇਸ਼ੈਂਟ ਜਿਹੜੇ ਹੈਗੇ ਹੈ ਜਿਹਨੂੰ ਕੋਰਨੀਅਲ ਲੋੜ ਹੈਗੀ ਉਹ ਲੱਭ ਰਹੇ ਹੈ, ਉਸੇ ਮੁਹਿੰਮ ਦੇ ਤਹਿਤ ਆਪਾਂ ਹੁਣ ਪੰਜਾਬ ਸਰਕਾਰ ਦੇ ਸਿਹਤ ਮਹਿਕਮਾ ਅਤੇ ਪੁਨਰਜਵਾਈ ਬੈਂਕ ਸੁਸਾਇਟੀ ਅਤੇ NRI ਸੰਸਥਾਵਾਂ ਦੇ ਨਾਲ ਸਹਿਯੋਗ ਦੇ ਨਾਲ ਇੱਕ ਆਪਾਂ ਸਪੈਸ਼ਲ ਕੈਂਪ ਲਗਾਉਣ ਜਾ ਰਹੇ ਹਾਂ। ਉਹਨਾਂ ਕੈਂਪ ਵਿੱਚ ਸਾਡੀ ਵਿਸ਼ੇਸ਼ਤਾ ਇਹ ਹੈਗੀ ਹੈ ਅੱਖਾਂ ਦਾਨ ਦਾ ਪ੍ਰਚਾਰ ਕਰਨਾ ਅਤੇ ਅੱਖਾਂ ਦਾਨ ਲੈਣ ਵਾਲੇ ਬਾਬਾ ਜੀ ਵਰਗੇ ਜਿਹੜੇ ਸਾਡੇ ਪੰਜਾਬ ਵਿੱਚ ਕੋਈ ਇਹੋ ਜਿਹੇ ਇਨਸਾਨ ਹੈ ਜਿਹਨੂੰ ਅੱਖਾਂ ਦਾਨ ਦੇ ਕਰਕੇ ਦੁਆਰਾ ਉਹ ਦੇਖ ਸਕਦੇ ਨੇ, ਉਹ ਪੇਸ਼ੈਂਟ ਦਾ ਲੱਭਣਾ ਅਤੇ ਉਹਨਾਂ ਰਜਿਸਟ੍ਰੇਸ਼ਨ ਕਰਨਾ ਅਤੇ ਉਹਨਾਂ ਦੇ ਫ੍ਰੀ ਕੋਰਨੀਅਲ ਗ੍ਰਾਫਟ ਕਰਕੇ ਪੰਜਾਬ ਨੂੰ ਆਪਾਂ ਕੋਰਨੀਅਲ ਬਲਾਈਂਡਨੈਸ ਫ੍ਰੀ ਸਟੇਟ ਬਣਾਉਣਾ। ਅਤੇ ਇਹ ਸਮੁੱਚਾ ਜਿਹੜਾ ਉਪਰਾਲਾ ਹੈਗਾ ਸਾਡੇ ਸਿਹਤ ਮਹਿਕਮੇ ਵੱਲੋਂ ਅਤੇ NGOs ਵੱਲੋਂ ਸੰਸਥਾਵਾਂ ਵੱਲੋਂ ਆਪਾਂ ਕਰ ਰਹੇ ਹਾਂ। ਸੋ ਉਸੇ ਆਪਣੇ ਉਪਰਾਲੇ ਤਹਿਤ ਆਪਾਂ 8 ਦਸੰਬਰ ਨੂੰ ਪਿੰਡ ਲੋਪੋ ਵਿਖੇ ਬਾਬਾ ਜਗਜੀਤ ਸਿੰਘ ਜੀ ਸਰਪ੍ਰਸਤੀ ਅਤੇ ਜੋਲਦਾਰ ਪਰਿਵਾਰ ਬੱਸੀਆਂ ਦੇ ਸਹਿਯੋਗ ਦੇ ਨਾਲ, NRI ਭਾਈਚਾਰੇ ਸਹਿਯੋਗ ਦੇ ਨਾਲ ਇੱਕ ਵਿਸ਼ੇਸ਼ ਕੈਂਪ ਲਗਾਇਆ ਜਾ ਰਿਹਾ ਜਿਹਦੇ ਵਿੱਚ ਆਪਾਂ
ਪੁਤਲੀ ਦੇ ਕਾਰਨ ਅੰਨਾ ਪਾਨ ਦੀ ਵਿਸ਼ੇਸ਼ ਜਾਂਚ ਹੋਏਗੀ ਅਤੇ ਉਹਨਾਂ ਨੇ ਰਜਿਸਟ੍ਰੇਸ਼ਨ ਕੀਤੀ ਜਾਏਗੀ ਅਤੇ ਬਾਬਾ ਜੀ ਵਰਗੇ ਸਾਡੇ ਪੰਜਾਬ 'ਚ ਹੋਰ ਵੀ ਇਨਸਾਨ ਹੋਣਗੇ ਜਿਹਨੂੰ ਅੱਖਾਂ ਦਾ ਲੋੜ ਹੈ, ਉਹਨੇ ਟਰਾਂਸਪਲਾਂਟ ਕੀਤੀ ਜਾਣਗੀਆਂ। ਸੋ ਆਓ ਆਪਾਂ ਇਸ ਮੁਹਿੰਮ ਸ਼ਾਮਿਲ ਹੋ ਕੇ ਆਪਣੇ ਇਲਾਕੇ ਵਿੱਚ ਅੱਖਾਂ ਦਾਨ ਪ੍ਰਾਪਤ ਕਰਨ ਵਾਲੇ ਜਿਹੜੇ ਉਹ ਮਰੀਜ਼ ਜਿਹਨੇ ਪੁਤਲੀ ਖਰਾਬ ਹੋ ਚੁੱਕੀ ਹੈ ਉਹਨਾਂ ਨੂੰ ਲੱਭੀਏ, ਦੱਸੀਏ ਲੋਕਾਂ ਨੂੰ ਅੱਖ ਦੀ ਪਹਿਲੀ ਪਰਤ ਆਪਣੀ ਚਿੱਟੀ ਹੋ ਜਾਂਦੀ ਹੈਗੀ ਹੈ, ਉਹ ਸਿਰਫ ਟਰਾਂਸਪਲਾਂਟ ਕਰਕੇ ਦੁਬਾਰਾ ਦੇਖ ਸਕਦਾ ਹੈ। ਤੁਹਾਡੇ ਇਲਾਕੇ ਦੂਰ ਦੁਰਾਡੇ ਜਿੱਥੇ ਕਿਤੇ ਵੀ ਕੋਈ ਇਹੋ ਜਿਹਾ ਇਨਸਾਨ ਹੈ ਜਿਹਨੂੰ ਪੁਤਲੀ ਦੀ ਲੋੜ ਹੈਗੀ ਹੈ, ਉਹ ਪਿੰਡ ਲੋਪੋ ਵਿਖੇ 8 ਦਸੰਬਰ ਨੂੰ ਭੇਜੋ ਤਾਂ ਕਿ ਉਹ ਰਜਿਸਟ੍ਰੇਸ਼ਨ ਹੋ ਸਕੇ, ਹੋ ਕੇ ਜਿਹੜੀ ਲੋੜ ਹੋਏਗੀ ਤਾਂ ਬਾਅਦ ਚੋਂ ਫਿਰ ਜਿਵੇਂ ਹੁਣ ਬਾਬਾ ਜੀ ਦੀ ਕੋਰਨੀਆ ਦਾ ਕੰਮ ਹੋਇਆ ਹੋਇਆ, ਸੋ ਆਪ ਜੀ ਦੇ ਮੈਂ ਦੱਸਣਾ ਚਾਹਾਂਗਾ ਇਹ ਅੱਖ ਦੀ ਪਹਿਲੀ ਲੇਅਰ ਜਿਹੜੀ ਹੈਗੀ ਹੈ ਉਹ ਜੋ ਬਿਲਕੁਲ ਚਿੱਟੀ ਹੋ ਜਾਂਦੀ ਹੈਗੀ ਹੈ ਤਾਂ ਉਹ ਸਿਰਫ ਇੱਕੋ ਇੱਕ ਇਲਾਜ ਹੈਗਾ ਵੀ ਇਹਨੂੰ ਟਰਾਂਸਪਲਾਂਟ ਕੀਤਾ ਜਾਵੇ। ਇਸ ਲਈ ਬਾਬਾ ਜੀ ਸਾਹਮਣੇ ਦੇਖੋ ਮਾੜਾ ਜਿਹਾ, ਅੱਠ ਦਸੰਬਰ ਨੂੰ ਪਿੰਡ ਲੋਪੋ ਵਿਖੇ ਸੰਤ ਬਾਬਾ ਜਗਜੀਤ ਸਿੰਘ ਦੀ ਸਰਪ੍ਰਸਤੀ ਅਤੇ ਜਵੰਦਾਪੁਰਾ ਬੱਸੀਆਂ ਦੇ ਸਹਿਯੋਗ ਦੇ ਨਾਲ ਇੱਕ ਵਿਸ਼ੇਸ਼ ਕੈਂਪ ਲੱਗ ਰਿਹਾ 8 ਦਸੰਬਰ ਲੋਪੋ ਵਿਖੇ, ਜਿਹਦੇ ਵਿੱਚ ਅੱਖਾਂ ਦੀਆਂ ਪੁਤਲੀਆਂ ਦੀ ਦੇ ਇਲਾਕੇ ਵਿੱਚ ਜਿਨ੍ਹਾਂ ਨੂੰ ਲੋੜ ਹੋਏਗੀ, ਜਿਹੜਾ ਅੰਧਾਪਣ ਹੈਗਾ ਉਹ ਪੇਸ਼ੈਂਟ ਦੀ ਸਕਰੀਨਿੰਗ ਕੀਤੀ ਜਾਏਗੀ ਅਤੇ ਉਹ ਲੋੜਵੰਦ ਇਨਸਾਨ ਜਿਹਨੂੰ ਅੱਖਾਂ ਦਾਨ ਦੀ ਲੋੜ ਹੈ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਏਗੀ ਅਤੇ ਉਹਨਾਂ ਦੇ ਬਾਅਦ ਦੇ ਵਿੱਚ ਪੁਨੋ ਜੋਦਾਈ ਸੁਸਾਇਟੀ ਵੱਲੋਂ ਲੁਧਿਆਣਾ ਵਿਖੇ ਡਾਕਟਰ ਰਮੇਸ਼ ਸੁਪਰ ਹੋਸਪਿਟਲ ਵਿਖੇ ਉਹਨਾਂ ਦੇ ਫ੍ਰੀ ਸਰਜਰੀ ਕੀਤੀ ਜਾਣਗੀਆਂ ਅਤੇ ਸਮੁੱਚੇ ਪੰਜਾਬ 'ਚ ਉਪਰਾਲਾ ਕੀਤਾ ਜਾ ਰਿਹਾ। ਆਪਾਂ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਸਮੇਂ ਦੇ ਵਿੱਚ ਪੰਜਾਬ ਜਿਹੜਾ ਹੈਗਾ ਪੁਤਲੀ ਦੇ ਕਾਰਨ ਅੰਧੇਪਣ 'ਚ ਮੁਕਤ ਹੋ ਕੇ ਪੰਜਾਬ ਇੰਡੀਆ ਦੀ ਪਹਿਲੀ ਸਟੇਟ ਬਣ ਸਕੇ ਜਿੱਥੇ ਅੱਖਾਂ ਦਾਨ ਲੈਣ ਵਾਲੇ ਵਿਟਨੈਸ ਨਹੀਂ ਹੋਏਗੀ। ਸੋ ਇਸ ਸਮੁੱਚੇ ਉਪਰਾਲੇ ਵਾਸਤੇ ਮੈਂ ਸੰਤ ਬਾਬਾ ਜਗਜੀਤ ਸਿੰਘ ਜੀ ਲੋਪੋ ਅਤੇ ਜਵੰਦਰ ਪਰਿਵਾਰ ਦਾ ਮੈਂ ਧੰਨਵਾਦ ਕਰਦਾ ਵੀ ਉਹਨਾਂ ਸਾਡੇ ਸਹਿਯੋਗ ਸਾਨੂੰ ਸਹਿਯੋਗ ਦਿੱਤਾ। ਦਿਆਵਾਨ ਸੱਜਣਾਂ ਨੂੰ ਇਹ ਬੇਨਤੀ ਕਰਾਂਗਾ ਵੀ ਸਾਡੇ ਇਹ ਕੋਰਨੀਅਲ ਫ੍ਰੀ ਬਾਇਨਸ ਵਰਲਡ ਮੁਹਿੰਮ ਦੇ ਤਹਿਤ ਜੋ ਪੰਜਾਬ 'ਚ ਆਪਾਂ ਉਪਰਾਲਾ ਸ਼ੁਰੂ ਕੀਤਾ ਹੈਗਾ ਵੀ ਅੱਖਾਂ ਦਾਨ ਮਹਾਂਦਾਨ ਦੇ ਵਿੱਚ ਆਪਾਂ ਯੋਗਦਾਨ ਪਾ ਕੇ ਪਾਈਏ ਅਤੇ ਸਾਡੇ ਇਸ ਉਪਰਾਲਾ ਜਿਹੜਾ ਯੂਟਿਊਬ ਚੈਨਲ ਨੂੰ ਮੈਕਸ ਲੋਕਾਂ ਤੱਕ ਪਜਾ ਕੇ ਘਰ ਘਰ ਬੈਠੇ ਜਿਹੜੇ ਉਹ ਇਨਸਾਨ ਜਿਹਨੂੰ ਅੱਖਾਂ ਦਾਨ ਦੀ ਲੋੜ ਹੈ ਸੁਨੇਹਾ ਪਹੁੰਚ ਸਕੇ। ਇਸ ਕਰਕੇ ਆਪ ਜੀ ਸਾਡੇ ਇਸ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਤਾਂ ਕਿ ਆਪਾਂ ਸਮੁੱਚੀ ਲਗਾਈ ਦੀ ਸੇਵਾ ਕਰ ਸਕੀਏ ਅਤੇ ਪੰਜਾਬ ਸਾਡਾ ਕੋਰਨੀਅਲ ਬਲਾਈਂਡਨੈੱਸ ਮੁਕਤ ਸਟੇਟ ਬਣ ਸਕੇ।